ਪੋਡਕਾਸਟ ਵਿੱਚ ਸਪਾਂਸਰਸ਼ਿਪ ਜਾਂ ਐਡਵਰਟਾਈਜ਼ਿੰਗ ਕਰਨ ਲਈ ਸਾਨੂੰ info@ramantillonshow.com ਤੇ ਕੰਟੈਕਟ ਕਰੋ। ਹੁਣ ਲਓ 55 ਸੈਂਟਸ ਤੱਕ ਦਾ ਫਿਊਲ ਡਿਸਕਾਊਂਟ। ਅਪਲਾਈ ਕਰਨ ਲਈ gonapta.org ਤੇ ਜਾਓ। ਕੋਈ ਫੀ ਨਹੀਂ, ਕੋਈ ਕ੍ਰੈਡਿਟ ਚੈੱਕ ਨਹੀਂ। ਇਸ ਐਪੀਸੋਡ ਦਾ ਇਹ ਸੈਗਮੈਂਟ ਤੁਹਾਡੇ ਤੱਕ ਪਹੁੰਚਾ ਰਹੇ ਨੇ Flatrate Dispatching Services Incorporated, powered by 25 years of combined trucking experience. Best lanes ਤੇ ਲਓ best rates ਤੇ ਸਾਨੂੰ ਮੈਨੇਜ ਕਰਨ ਦਿਓ ਤੁਹਾਡੀ ਸਾਰੀ ਡਿਸਪੈਚ, ਉਹ ਵੀ ਸਿਰਫ 5% ਤੇ। ਸਾਨੂੰ 5597101212 ਤੇ ਕਾਲ ਕਰੋ ਔਰ ਵਿਜ਼ਿਟ www.flatratedispatching.com। ਸਤਿ ਸ਼੍ਰੀ ਅਕਾਲ ਜੀ, ਮੈਂ ਰਮਨ ਢਿੱਲੋਂ। ਪੰਜਾਬੀ ਟਰੱਕਿੰਗ ਮੈਗਜ਼ੀਨ ਦੇ ਸਹਿਯੋਗ ਦੇ ਨਾਲ ਪੰਜਾਬੀ ਟਰੱਕਿੰਗ 360 ਦਾ ਇੱਕ ਹੋਰ ਐਪੀਸੋਡ ਲੈ ਕੇ ਰਮਨ ਢਿੱਲੋਂ ਸ਼ੋਅ ਦੇ ਵਿੱਚ ਹਾਜ਼ਰ ਹਾਂ। ਇਸ ਪ੍ਰੋਗਰਾਮ ਦੇ ਵਿੱਚ ਅੱਜ ਆਪਾਂ ਵੀਕਲੀ ਜਿਹੜੀਆਂ ਨਿਊਜ਼ ਹੈਗੀਆਂ, ਨਿਊਜ਼ ਐਂਡ ਅਪਡੇਟ ਆਪਣਾ ਟਰੱਕਿੰਗ ਦੇ ਵਿੱਚ, ਉਹਦੇ ਬਾਰੇ ਦੇ ਵਿੱਚ ਗੱਲ ਕਰਾਂਗੇ। ਅਤੇ ਜਿਹੜੀਆਂ ਖਬਰਾਂ 'ਤੇ ਆਪਾਂ ਚਾਨਣਾ ਪਾਉਣਾ, ਉਹਨਾਂ ਦੇ ਵਿੱਚ ਸਾਰਿਆਂ ਨਾਲੋਂ ਪਹਿਲੀ ਹੈਗੀ ਆ ਕਿ ਕੈਲੀਫੋਰਨੀਆ ਦੇ ਵੱਲੋਂ ਜਿਹੜਾ ਨਵਾਂ ਟਰੱਕਿੰਗ ਦੇ ਲਈ ਸਮੌਗ ਟੈਸਟਿੰਗ ਪ੍ਰੋਗਰਾਮ ਹੈਗਾ, ਉਹ ਅਪਰੂਵ ਕਰ ਦਿੱਤਾ ਗਿਆ ਹੈਗਾ। ਇਸ ਦੇ ਬਾਰੇ ਦੇ ਵਿੱਚ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਅੱਜ ਗੱਲ ਕਰਾਂਗੇ। ਉਸ ਦੇ ਨਾਲ ਜਿਹੜੀ ਡਾਇਮਲਰ ਟਰੱਕ ਹੈਗਾ, ਉਹ ਜਿਹੜਾ ਇੱਕ ਨਵੀਂ ਤੇ ਇੱਕ ਸੈਪਰੇਟ ਕੰਪਨੀ ਦੇ ਤੌਰ ਤੇ ਲਾਂਚ ਹੋ ਚੁੱਕਾ। ਜਰਮਨੀ ਦੇ ਵਿੱਚ ਸਟੈਂਡ ਅਲੋਨ ਕੰਪਨੀ ਦੇ ਤੌਰ ਤੇ ਇਹਨੂੰ ਜਰਮਨੀ ਦੇ ਸਟਾਕ ਐਕਸਚੇਂਜ ਦੇ ਵਿੱਚ ਇਹਦੇ ਬਾਰੇ ਦੇ ਵਿੱਚ ਇਹਦਾ ਕੰਮ ਜਿਹੜਾ ਉਹ ਸ਼ੁਰੂ ਹੋ ਚੁੱਕਾ। ਉਸ ਤੋਂ ਬਾਅਦ ਜਿਹੜਾ ਸੈਂਟਰਲ ਫਰੇਟ ਲਾਈਨਸ ਹੈਗਾ, CFL ਸੈਂਟਰਲ ਫਰੇਟ ਲਾਈਨ, ਜਿਹੜੀਆਂ ਇਹ 96 ਸਾਲ ਤੋਂ ਬਾਅਦ ਆਪਣਾ ਆਪਰੇਸ਼ਨ ਜਿਹੜਾ ਇਹ ਬੰਦ ਕਰਨ ਜਾ ਰਹੇ ਹੈਗੇ ਆ। ਸੋ ਬੜੀ ਮੰਦਭਾਗੀ ਖਬਰ ਹੈਗੀ ਆ। ਇਸ ਜਿਹੜੇ ਹੌਲੀਡੇਜ਼ ਹੈਗੇ, ਇਹਨਾਂ ਦੇ ਵਿੱਚ ਇੱਦਾਂ ਦੀ ਖਬਰ ਆਉਣੀ। ਅਤੇ ਕੰਜ਼ਿਊਮਰ ਪ੍ਰਾਈਸਿਸ ਜਿਹੜੀਆਂ ਹੈਗੀਆਂ, ਉਹ ਫਾਸਟੈਸਟ ਜਿਹੜੀਆਂ ਵਧੀਆਂ ਹੈਗੀਆਂ ਸਿੰਸ 1982 ਤੋਂ। ਸੋ ਆਲਮੋਸਟ 40 ਸਾਲ ਤੋਂ ਜਿਹੜੀਆਂ ਇਹ ਪ੍ਰਾਈਸਿਸ ਜਿਹੜੀਆਂ ਸੀਗੀਆਂ, ਜਿਹੜੀਆਂ ਕੰਜ਼ਿਊਮਰ ਪ੍ਰਾਈਸਿਸ ਸੀਗੀਆਂ, ਇਹ ਇੰਨੀ ਸਪੀਡ ਨਾਲ ਨਹੀਂ ਸੀ ਵਧੀਆਂ ਜਿੰਨੀ ਸਪੀਡ ਨਾਲ ਪਿਛਲੇ ਮਹੀਨੇ ਦੇ ਵਿੱਚ ਵਧੀਆਂ ਹੈਗੀਆਂ। ਸੋ ਇਹਦੇ ਬਾਰੇ ਦੇ ਵਿੱਚ ਗੱਲ ਕਰਾਂਗੇ। ਸਾਰੀਆਂ ਜਿਹੜੀਆਂ ਤੁਹਾਡੇ ਨਾਲ ਨਿਊਜ਼ ਸਾਂਝੀ ਕੀਤੀਆਂ, ਇਹਨਾਂ ਦੇ ਬਾਰੇ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਅਤੇ ਇੱਥੇ ਹੀ ਆਪਾਂ ਆਪਣੇ ਲਿਸਨਰਸ ਦੇ ਨਾਲ ਫਿਰ ਇੱਕ ਚੀਜ਼ ਕਵਾਂਗੇ ਕਿ ਜੇ ਤੁਸੀਂ ਅਜੇ ਤੱਕ ਸਾਡਾ ਪ੍ਰੋਗਰਾਮ ਜਿਹੜਾ ਹੈਗਾ ਰਮਨ ਢਿੱਲੋਂ ਸ਼ੋਅ, ਇਹਨੂੰ ਸਾਊਂਡ ਕਲਾਊਡ ਦੇ ਉੱਤੇ ਫੋਲੋ ਨਹੀਂ ਕੀਤਾ ਤੇ ਪਲੀਜ਼ ਜ਼ਰੂਰ ਫੋਲੋ ਕਰਿਓ, ਕਿਉਂਕਿ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਆਪ ਜੀ ਤੱਕ ਜਿਹੜੀਆਂ ਵੀ ਤਾਜ਼ਾ ਅਤੇ ਬਿਲਕੁਲ ਸਹੀ ਖਬਰ ਹੈਗੀ ਆ, ਜਿਹੜੇ ਨਵੇਂ ਕਾਨੂੰਨ ਆ ਰਹੇ ਆ, ਉਹਨਾਂ ਨੂੰ ਅਸੀਂ ਤੁਹਾਡੇ ਤਾਈਂ ਲੈ ਕੇ ਆਉਂਦੇ ਹਾਂ। ਸੋ ਕੋਈ ਵੀ ਜਿਹੜੀ ਨਿਊਜ਼ ਹੈ, ਕੋਈ ਵੀ ਜਿਹੜੀ ਇੱਦਾਂ ਦੀ ਇਨਫੋਰਮੇਸ਼ਨ ਹੈ, ਉਹ ਮਿਸ ਨਾ ਕਰਿਓ। ਸੋ ਪਲੀਜ਼ ਜਿਹੜਾ ਸਾਊਂਡ ਕਲਾਊਡ ਹੈਗਾ, ਉਹਦੇ ਉੱਤੇ ਸਾਨੂੰ ਜਾ ਕੇ ਫੋਲੋ ਜ਼ਰੂਰ ਕਰਨਾ ਨਾ ਭੁੱਲਿਓ, ਕਿਉਂਕਿ ਸਾਊਂਡ ਕਲਾਊਡ ਦੇ ਉੱਤੇ ਇਸ ਵੇਲੇ ਅਸੀਂ 17,000 ਤੋਂ ਉੱਤੇ ਫੋਲੋਅਰਸ ਜਿਹੜੇ ਆ ਹੋ ਚੁੱਕੇ ਆ ਔਰ ਐਵਰੀਡੇ ਵੱਧ ਰਹੇ ਹੈਗੇ ਆ। ਅਤੇ ਇਸ ਦੇ ਨਾਲ ਹੀ ਅਸੀਂ ਹਰ ਇੱਕ ਜਿਹੜਾ ਆਪਣਾ ਪੋਡਕਾਸਟ ਦਾ ਪਲੈਟਫਾਰਮ ਹੈਗਾ, ਉਹਦੇ ਉੱਤੇ ਅਵੇਲੇਬਲ ਹੈਗੇ ਆ। ਹਰ ਜਿਹੜਾ ਮੇਜਰ ਪਲੈਟਫਾਰਮ ਹੈਗਾ ਉੱਤੇ ਅਵੇਲੇਬਲ ਆ। ਜੇ ਤੁਸੀਂ ਉੱਥੇ ਸਾਨੂੰ ਸੁਣਨਾ ਚਾਹੁੰਦੇ ਆ, ਚਾਹੇ ਉਹ ਆਪਣਾ ਸਪੋਟੀਫਾਈ ਹੈਗਾ, ਚਾਹੇ ਗੂਗਲ ਪੋਡਕਾਸਟ ਹੈ ਜਾਂ ਐਪਲ ਪੋਡਕਾਸਟ ਹੈ, ਕਿਸੇ ਵੀ ਤਰ੍ਹਾਂ ਦਾ ਪੋਡਕਾਸਟ ਹੈਗਾ ਆ, ਐਮਾਜ਼ੋਨ ਮਿਊਜ਼ਿਕ ਹੈਗਾ, ਉੱਥੇ ਵੀ ਅਸੀਂ ਅਵੇਲੇਬਲ ਹੈਗੇ ਆ। ਸੋ ਪਲੀਜ਼ ਆਪਣੀ ਫਰੈਂਡਸ ਐਂਡ ਫੈਮਲੀ ਨਾਲ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਸੁਣਦੇ ਰਹੋ। ਪੰਜਾਬੀ ਟਰੱਕਿੰਗ ਮੈਗਜ਼ੀਨ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਪੰਜਾਬੀ ਟਰੱਕਿੰਗ 360 ਦਾ ਐਪੀਸੋਡ ਹੈ, ਇਹ ਹਰ ਹਫ਼ਤੇ ਤੁਹਾਡੇ ਲਈ ਲੈ ਕੇ ਹਾਜ਼ਰ ਹੋਣੇ ਆ। ਅਤੇ ਚਲੋ ਜੀ, ਗੱਲ ਕਰੀਏ ਆਪਾਂ ਜਿਹੜੀ ਇਸ ਵੇਲੇ ਕੰਪਨੀ ਸੈਂਟਰਲ ਫਰੇਟ ਲਾਈਨਸ ਹੈਗੀ ਆ। ਇਹ 96 ਸਾਲ ਦੇ ਆਪਰੇਸ਼ਨ ਤੋਂ ਬਾਅਦ ਇਹ ਇਸ ਵੇਲੇ ਬੰਦ ਹੋਣ ਲੱਗੀ ਆ। 2100 ਇੰਪਲੋਈਜ਼ ਜਿਹੜੇ ਇੱਥੇ ਕੰਮ ਕਰਦੇ ਸੀਗੇ। ਇਹਦੇ ਵਿੱਚ ਬੜੀ ਮੰਦਭਾਗੀ ਖਬਰ ਹੈਗੀ ਆ ਕਿ ਕ੍ਰਿਸਮਸ ਤੋਂ ਪਹਿਲਾਂ ਅਤੇ ਜਿਹੜੇ ਹੌਲੀਡੇ ਸੀਜ਼ਨ ਹੈਗਾ, ਬੜਾ ਫੈਸਟਿਵ ਸੀਜ਼ਨ ਹੁੰਦਾ ਆ ਅਮਰੀਕਾ ਦੇ ਵਿੱਚ। ਸੋ ਇਸ ਟਾਈਮ 'ਤੇ ਇਹਨਾਂ ਦਾ ਜਿਹੜਾ ਇਹ ਲੇਡ ਆਫ ਹੋ ਜਾਣਾ ਜਾਂ ਜੋਬ ਹੱਥੋਂ ਨਿਕਲ ਜਾਣੀ, ਉਹ ਬੜਾ ਇੱਕ ਮੰਦਭਾਗੀ ਖਬਰ ਹੈਗੀ ਆ। ਔਰ ਜਿਹੜੀ ਸਿਲਰਡਾਊਨ ਹੈਗੀ ਆ, ਉਹ ਕੰਪਨੀ 2019 ਦੇ ਵਿੱਚ ਸਾਰਿਆਂ ਨਾਲੋਂ ਵੱਡੀ ਕੰਪਨੀ ਬੰਦ ਹੋਈ ਸੀਗੀ। ਉਸ ਤੋਂ ਬਾਅਦ ਐਡੀ ਲਾਰਜੈਸਟ ਕੰਪਨੀ ਬੰਦ ਹੋਣੀ ਜਿਹੜੀ ਆ, ਉਹ 2019 ਤੋਂ ਬਾਅਦ ਇਹ ਨੈਕਸਟ ਕੰਪਨੀ ਹੈਗੀ ਆ। ਇਹਦੇ ਜਿਹੜੇ CFL ਹੈਗੇ, ਪ੍ਰੈਜ਼ੀਡੈਂਟ ਬਰੂਸ ਖਲੀਮ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਇਟਸ ਜਸਟ ਹੌਰੇਬਲ। ਯੈਸ, ਆਫ ਕੋਰਸ ਇਟ ਇਜ਼ ਵੈਰੀ ਹੌਰੇਬਲ। ਇਹ ਜਿਹੜੀ ਸੈਂਟਰਲ ਫਰੇਟ ਲਾਈਨਸ ਹੈਗੀ ਆ, ਇਹਨਾਂ ਨੇ ਨਵੇਂ ਜਿਹੜੇ ਸ਼ਿਪਮੈਂਟ ਦੇ ਆਰਡਰ ਹੈਗੇ ਆ, ਉਹ ਮੰਡੇ ਤੋਂ ਲੈਣੇ
ਬੰਦ ਕਰ ਦੇਣਗੇ। ਇਸ ਤੋਂ ਬਾਅਦ ਨਵੇਂ ਆਰਡਰਸ ਜਾਂ ਨਵੀਂ ਪਿਕਅਪਸ ਨਹੀਂ ਲਈਆਂ ਜਾਣਗੀਆਂ ਤੇ ਜਿੰਨਾ ਵੀ ਫਰੇਟ ਇਹਨਾਂ ਦੇ ਕੋਲ ਇਸ ਵੇਲੇ ਪਿਆ ਹੈਗਾ ਉਹ 20 ਦਸੰਬਰ ਤੱਕ ਕੰਪਨੀ ਦੀ ਸਟੇਟਮੈਂਟ 'ਚ ਕਿਹਾ ਗਿਆ ਕਿ 20 ਦਸੰਬਰ ਤੱਕ ਉਹ ਸਾਰਾ ਫਰੇਟ ਜਿਹੜਾ ਉਹ ਡਿਲੀਵਰ ਕਰ ਦੇਣਗੇ। ਇਹਦੇ ਵਿੱਚ ਜਿਹੜੀ ਇੱਕ ਗੱਲ ਹੋਰ ਚੰਗੀ ਲੱਗੀ ਆ ਕਿ ਚਲੋ ਹੈ ਮੰਦਭਾਗੀ ਖਬਰ ਆ, ਪਰ ਥੋੜ੍ਹੀ ਕੰਪਨੀ ਇਹ ਕਹਿ ਰਹੀ ਆ ਕਿ ਕੋਈ ਵੀ ਜਿਹੜਾ ਫਿਊਲ ਕਾਰਡ ਹੈਗਾ ਉਹ ਬੰਦ ਨਹੀਂ ਹੋਏਗਾ, ਕੋਈ ਵੀ ਡਰਾਈਵਰ ਨੂੰ ਪੇ ਤੋਂ ਬਿਨਾਂ ਨਹੀਂ ਜਾਏਗਾ। ਸੋ ਜੋ ਵੀ ਕੰਮ ਹੋ ਰਿਹਾ ਜਿਸ ਤਰ੍ਹਾਂ ਵੀ ਹੋ ਰਿਹਾ ਉਹਦੇ ਪੇਡ ਹੋਣਗੇ। ਹੋਰ ਜਿਹੜੇ ਰਿਸੋਰਸਿਸ ਆ ਉਹਨਾਂ ਦੇ ਕੋਲੋਂ ਇਹ ਵੀ ਪਤਾ ਲੱਗ ਰਿਹਾ ਹੈਗਾ ਕਿ ਜਿਹੜੀ ਸੈਂਟਰਲ ਫਰੇਟ ਲਾਈਨਸ ਹੈਗੀ ਆ ਇਹ ਚੈਪਟਰ 7 ਬੈਂਕਰਪਸੀ ਨਹੀਂ ਕਰਨ ਜਾ ਰਹੀ ਆ। ਜਿਹੜੀ ਇਹਦੀ ਲਿਕੁਇਡੇਟ ਕਰਨਾ ਆ ਜਿਹੜਾ ਇਹਦਾ ਸਮਾਨ ਜਾਂ ਇਹਦੀ ਜਿਹੜੀ ਐਕੁਇਟੀ ਹੈਗੀ ਆ ਉਹ ਆਊਟਸਾਈਡ ਆਫ ਬੈਂਕਰਪਸੀ ਆ, ਪਰ ਅਜੇ ਕੋਈ ਵੀ ਜਿਹੜਾ ਆ ਇਸ LTL ਕੈਰੀਅਰ ਵੱਲੋਂ ਕੋਈ ਵੀ ਪਲਾਨ ਜਿਹੜਾ ਆ ਉਹ ਦੱਸਿਆ ਨਹੀਂ ਗਿਆ। ਰੀਸੈਂਟਲੀ ਜਿਹੜੀ ਇਹਨਾਂ ਦੀ ਐਗਜ਼ੈਕਟਿਵ ਟੀਮ ਹੈਗੀ ਆ ਉਹਦੇ ਵਿੱਚ ਫੇਰ ਬਦਲ ਕੀਤਾ ਗਿਆ ਸੀਗਾ। ਸਾਲ ਕੁ ਪਹਿਲਾਂ ਜਿਹੜੀ ਕੰਪਨੀ ਆ ਉਹਨੂੰ ਪ੍ਰੋਬਲਮ ਆ ਰਹੀ ਸੀਗੀ, ਅਫਲੋਟ ਰਹਿਣ ਦੇ ਵਿੱਚ ਪ੍ਰੋਬਲਮ ਆ ਰਹੀ ਸੀ ਆਪਣੇ ਜਿਹੜੇ ਆਪਰੇਸ਼ਨਸ ਆ ਜਾਰੀ ਰੱਖਣ ਦੇ ਵਿੱਚ, ਤੇ ਕੰਪਨੀ ਦੇ ਓਨਰ ਜਿਹੜੇ ਜੈਰੀ ਮੋਇਸ ਆ ਉਹਨਾਂ ਨੂੰ ਵਾਪਸ ਇੰਟਰਮ ਪ੍ਰੈਜ਼ੀਡੈਂਟ ਦੇ ਤੌਰ ਤੇ ਲਿਆਂਦਾ ਗਿਆ ਸੀਗਾ ਐਂਡ ਚੀਫ ਐਗਜ਼ੀਕਿਊਟਿਵ ਆਫਿਸਰ। ਸੋ ਮੋਇਸ ਜਿਹੜੇ ਆ ਉਹ CEO ਰਹਿਣਗੇ ਤੇ ਕਲੀਮ ਜਿਹੜੇ ਆ ਉਹ ਪ੍ਰੈਜ਼ੀਡੈਂਟ ਬਣ ਗਏ ਸੀਗੇ, ਐਲੀਵੇਟਡ ਹੋ ਗਏ ਸੀਗੇ ਟੂ ਦ ਪ੍ਰੈਜ਼ੀਡੈਂਟ ਇਨ ਜੁਲਾਈ। CFL ਜਿਹੜੀ ਹੈਗੀ ਆ ਸੈਂਟਰਲ ਫਰੇਟ ਲਾਈਨਸ ਆ ਇਹਨਾਂ ਦੇ 2100 ਦੇ ਕਰੀਬ EMPLOYE ਹੈਗੇ ਆ, ਜਿਹਦੇ ਵਿੱਚ 1325 ਡਰਾਈਵਰ ਆ ਤੇ 1600 ਟਰੱਕ ਹੈਗੇ ਆ, 1600 ਪਾਵਰ ਯੂਨਿਟ ਹੈਗੇ ਇਹਨਾਂ ਦੇ ਕੋਲ। ਇਹਨਾਂ ਨੇ ਥੋੜ੍ਹੀ ਦੇਰ ਤੋਂ ਇਹ ਆਪਣੀ ਜਿਹੜੇ ਵੈਂਡਰਸ ਹੈਗੇ ਸੀ, ਇਹਨਾਂ ਦੇ ਕਸਟਮਰਸ ਹੈਗੇ ਸੀ, ਕੀ ਕਸਟਮਰਸ ਆ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਕਰ ਰਹੇ ਸੀਗੇ ਕਿ ਜਿਹਦੇ ਵਿੱਚ ਦੱਸ ਰਹੇ ਸੀਗੇ ਕਿ ਪ੍ਰੋਬਲਮ ਜਿਹੜੀ ਆ ਰਹੀ ਹੈਗੀ ਆ। ਅਪਰੋਕਸੀਮੇਟਲੀ 820 ਦੇ ਕਰੀਬ EMPLOYE ਜਿਹੜੇ ਹੈਗੇ ਆ ਉਹ ਕੰਪਨੀ ਦਾ ਜਿਹੜਾ ਹੈੱਡਕੁਆਟਰ ਹੈਗਾ ਵਾਕੋ ਟੈਕਸਸ ਉਹਦੇ ਵਿੱਚ ਕੰਮ ਕਰਦੇ ਹੈਗੇ ਆ। ਕਲੀਮ ਉਹਨਾਂ ਦੇ ਦੁਆਰਾ ਇਹ ਗੱਲ ਦੱਸੀ ਗਈ ਹੈ ਕਿ 65 ਦੇ ਕਰੀਬ ਟਰਮੀਨਲਸ ਹੈਗੇ ਆ ਜਿਹੜੇ ਕਿ ਇਸ ਵੇਲੇ ਜਿਨ੍ਹਾਂ ਦੀ ਕੀ ਕਿਸਮਤ ਜਿਹੜੀ ਆ ਉਹ ਲਟਕ ਰਹੀ ਹੈਗੀ ਆ ਕਿ ਕੀ ਬਣਨਾ ਹੈਗਾ, ਕੀ ਹੋਣਾ ਹੈਗਾ। ਪਰ ਕੰਪਨੀ ਵੱਲੋਂ ਇੱਕ ਚੀਜ਼ ਦੀ ਜਿਹੜੀ ਗਾਰੰਟੀ ਦਿੱਤੀ ਗਈ ਹੈ ਕਿ ਕੋਈ ਵੀ ਟਰੱਕ ਜਿਹੜਾ ਆ ਉਹ ਖੜਾ ਨਹੀਂ ਹੋਏਗਾ ਅੰਟਿਲ December 20th। ਜਿਹੜਾ ਫਰੇਟ ਰਹਿੰਦਾ ਹੈਗਾ ਉਹ ਪੂਰੇ ਦਾ ਪੂਰਾ ਜਿਹੜਾ ਆ ਉਹ ਡਿਲੀਵਰ ਕੀਤਾ ਜਾਏਗਾ ਤੇ ਫਿਊਲ ਕਾਰਡਸ ਜਾਂ ਡਰਾਈਵਰਸ ਦੀ ਪੇ ਜਿਹੜੀ ਆ ਉਹ ਬਿਲਕੁਲ ਹੀ ਪੇ ਕੀਤੀ ਜਾਏਗੀ। ਫਿਊਲ ਕਾਰਡਸ ਕੋਈ ਬੰਦ ਨਹੀਂ ਹੋਏਗਾ, ਜਿੱਦਾਂ ਕਿ ਅੱਗੇ ਆਪਾਂ ਬਹੁਤ ਕੰਪਨੀਆਂ ਦੇਖੀਆਂ ਕਿ ਜਿਨ੍ਹਾਂ ਦੇ ਇੱਕਦਮ ਹੀ ਸਾਰਾ ਕੁਝ ਕੱਟ ਆਫ ਕਰ ਦਿੱਤਾ ਜਾਂਦਾ ਤੇ ਫਿਊਲ ਕਾਰਡ ਜਿਹੜੇ ਬੰਦ ਹੋ ਜਾਂਦੇ ਤੇ ਡਰਾਈਵਰ ਜਿਹੜੇ ਆ ਉਹ ਸੜਕਾਂ ਤੇ ਰਹਿ ਜਾਂਦੇ ਆ। ਸੋ ਇੱਕ ਗੱਲੋਂ ਇਹ ਚੰਗੀ ਗੱਲ ਹੈਗੀ ਆ, ਬਟ ਡੈਫੀਨੇਟਲੀ ਉਹ 2100 EMPLOYES ਦੀ ਜਿਹੜੀ ਅੱਜ ਦੀ ਤਰੀਕ ਦੇ ਵਿੱਚ ਉਹਨਾਂ ਨੂੰ ਜਿਹੜੀ ਇਹ ਤਲਵਾਰ ਲਟਕ ਰਹੀ ਸੀਗੀ ਉਹਦਾ ਫੈਸਲਾ ਆ ਗਿਆ ਕਿ ਇਹ ਕੰਪਨੀ ਜਿਹੜੀ ਆ 96 ਸਾਲਾਂ ਦੇ ਆਪਰੇਸ਼ਨ ਤੋਂ ਬਾਅਦ ਬੰਦ ਹੋਣ ਜਾ ਰਹੀ ਆ। ਇੱਥੇ ਆਪਾਂ ਅਗਲੀ ਖਬਰ ਦੇ ਬਾਰੇ ਦੇ ਵਿੱਚ ਗੱਲ ਕਰੀਏ ਕਿ ਜਿਹੜੀਆਂ ਕੰਜ਼ਿਊਮਰ ਪ੍ਰਾਈਸਿਸ ਹੈਗੀਆਂ ਇਹ ਫਾਸਟੈਸਟ ਸਪੀਡ ਦੇ ਨਾਲ ਵਧੀਆਂ ਹੈਗੀਆਂ 1982 ਤੋਂ ਬਾਅਦ। ਆਲਮੋਸਟ 40 ਸਾਲਾਂ ਬਾਅਦ ਜਿਹੜੀਆਂ ਇਹ ਰੈਪਿਡ ਪ੍ਰਾਈਸਿਸ ਜਿਹੜੀਆਂ ਪਰਸਿਸਟੈਂਟ ਇਨਫਲੇਸ਼ਨ ਜਿਹੜੀ ਆ ਇਹ ਹੋਈ ਹੈਗੀ ਆ। ਕੰਜ਼ਿਊਮਰ ਜਿਹੜਾ ਪ੍ਰਾਈਸ ਇੰਡੈਕਸ ਹੈਗਾ ਆ 6.8 ਫਰੋਮ November 2020 ਅਕੋਰਡਿੰਗ ਟੂ ਦ ਲੇਬਰ ਡਿਪਾਰਟਮੈਂਟ ਡਾਟਾ ਰਿਲੀਜ਼ਡ ਔਨ December 10 ਨੂੰ ਜਿਹੜਾ ਲੇਬਰ ਡਿਪਾਰਟਮੈਂਟ ਵੱਲੋਂ ਡਾਟਾ ਰਿਲੀਜ਼ ਕੀਤਾ ਗਿਆ ਉਹਦੇ ਵਿੱਚ ਜਿਹੜਾ ਕੰਜ਼ਿਊਮਰ ਪ੍ਰਾਈਸ ਇੰਡੈਕਸ ਹੈਗਾ ਉਹ 6.8% ਜਿਹੜਾ ਵਧਿਆ ਹੈਗਾ December 2020 ਤੋਂ ਬਾਅਦ। ਇਹਦੇ ਵਿੱਚ ਵੀ ਜਿਹੜੇ ਫੋਰਕਾਸਟਰ ਸੀਗੇ ਉਹਨਾਂ ਦੀ ਜਿਹੜੀ ਉਹਨਾਂ ਨੇ ਫੋਰਕਾਸਟ ਕੀਤਾ ਸੀਗਾ ਉਹ ਤੋਂ ਜਿਹੜਾ ਆ 0.8% ਜਿਹੜਾ ਆ ਅਕਤੂਬਰ ਵਿੱਚ ਵੱਧ ਹੋਇਆ ਹੈਗਾ। ਸੋ ਕਾਫੀ ਜਿਹੜੇ ਫੋਰਕਾਸਟਰ ਸੀਗੇ ਉਹਨਾਂ ਦੀਆਂ ਫੋਰਕਾਸਟਿੰਗ ਜਿਹੜੀਆਂ ਹੈਗੀਆਂ ਉਹ ਝੂਠੀਆਂ ਸਾਬਤ ਹੋਈਆਂ ਹੈਗੀਆਂ ਔਰ ਇਹ ਜਿਹੜੀ ਬਹੁਤ ਹੀ ਡੇਂਜਰਸ ਹੈਗੀ ਆ ਕਿਉਂਕਿ ਇਨਫਲੇਸ਼ਨ ਇੰਨੀ ਸਪੀਡ ਨਾਲ ਵਧਣੀ, ਜਿਹੜੀ ਇੰਨੀ ਸਪੀਡ ਦੇ ਨਾਲ ਉੱਪਰ ਜਾਣਾ ਉਹ ਬਹੁਤ ਹੀ ਡੇਂਜਰਸ ਗੱਲ ਹੈਗੀ ਆ। ਸੋ ਜਿਹੜੇ ਮੀਡੀਅਨ ਫੋਰਕਾਸਟ ਸੀਗੇ ਬਲੂਮਬਰਗ ਦੇ ਸਰਵੇ ਦੇ ਮੁਤਾਬਿਕ ਜਿਹੜੇ ਇਕਨੋਮਿਸਟ ਨੇ ਕੀਤਾ ਸੀ 6.8% ਐਨੂਅਲ ਗੇਨ ਐਂਡ 0.7% ਐਡਵਾਂਸ ਇਨ ਮੰਥਲੀ ਮੈਜਰ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਸੀਗੀ। 10 ਸਾਲ ਦੀ ਯੀਲਡ ਔਨ ਟ੍ਰੈਜਰੀਜ਼ ਵੀ ਜਿਹੜੀਆਂ ਆ ਉਹ ਥੱਲੇ ਨੂੰ ਖਿਸਕੀਆਂ ਹੈਗੀਆਂ S&P 500 ਇੰਡੈਕਸ ਦੇ ਵਿੱਚ ਤੇ ਡਾਲਰ ਜਿਹੜਾ ਉਹ ਥੋੜ੍ਹਾ ਜਿਹਾ ਚੇਂਜ ਹੋਇਆ ਹੈਗਾ ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਇਹਨਾਂ ਦੇ ਵਿੱਚ ਹਿੱਸਾ ਪਾਇਆ ਹੈਗਾ ਇਹ ਚੀਜ਼ ਜਿਹੜੀ ਆਪਣੀ ਇਨਫਲੇਸ਼ਨ ਉੱਪਰ ਲੈ ਕੇ ਜਾਣ ਦੇ ਜਿਹੜੀਆਂ ਇਹ ਵਧਿਆ ਹੈਗਾ। ਇਹਦੇ ਵਿੱਚ ਗੈਸੋਲੀਨ, ਸ਼ੈਲਟਰ, ਫੂਡ ਐਂਡ ਵਹੀਕਲਸ ਜਿਹੜੇ ਹੈਗੇ ਆ ਇਹ ਸਾਰਿਆਂ ਨਾਲੋਂ ਵੱਡੇ ਕੰਟਰੀਬਿਊਟਰ ਰਹੇ ਹੈਗੇ ਆ ਮੰਥ ਓਵਰ ਮੰਥ ਇਨਕਰੀਜ਼ 'ਤੇ। ਸੋ ਜਿਹੜਾ ਇਹ ਵਾਧਾ ਹੋਇਆ ਇਹਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਜਿਹੜਾ ਹਿੱਸਾ ਪਾਇਆ ਹੈਗਾ ਉਹ ਹੈਗਾ ਗੈਸੋਲੀਨ
ਤੇ ਸ਼ੈਲਟਰ ਮੀਨਸ ਹਾਊਸਿੰਗ, ਫੂਡ ਤੇ ਵਹੀਕਲ। ਇਹ ਇੱਕ ਚਾਰੇ ਜਿਹੜੇ ਹੈਗੇ ਬਹੁਤ ਇੰਪੋਰਟੈਂਟ ਪਾਰਟ ਹੈਗਾ ਹਰ ਇਨਸਾਨੀ ਲਾਈਫ ਦਾ ਇਸ ਨਾਰਥ ਅਮਰੀਕਾ ਦੇ ਵਿੱਚ। ਸੋ ਇਸ ਤੋਂ ਅੱਗੇ ਗੱਲ ਕਰੀਏ, ਜਿਹੜੇ ਡਾਇਮਲਰ ਟਰੱਕਸ ਹੈਗੇ ਆ ਉਹਨਾਂ ਨੇ ਟ੍ਰੇਡ ਸ਼ੁਰੂ ਕਰ ਦਿੱਤਾ ਹੈਗਾ ਸਟੈਂਡ ਅਲੋਨ ਕੰਪਨੀ ਦੇ ਤੌਰ 'ਤੇ ਜਰਮਨੀ ਦੇ ਵਿੱਚ। ਸੋ ਹੁਣ ਇਹ ਬੈਨਜ਼ ਜਿਹੜੀ ਮਰਸੀਡੀਜ਼ ਬੈਨਜ਼ ਹੈਗੀ ਸੀਗੀ ਉਹਨਾਂ ਦੇ ਨਾਲੋਂ ਸਪਲਿਟ ਅਪ ਹੋ ਕੇ ਇੱਕ ਸੈਪਰੇਟ ਤੇ ਇੱਕ ਇੰਡੀਪੈਂਡੈਂਟ ਕੰਪਨੀ ਜਿਹੜੀ ਆ ਡਾਇਮਲਰ ਟਰੱਕਸ ਜਿਹੜੀ ਆ ਇੰਡੀਪੈਂਡੈਂਟ ਜਿਹੜੀ ਕੰਪਨੀ ਆ ਉਹ ਬਣ ਚੁੱਕੀ ਹੈਗੀ ਆ। ਵਰਲਡ ਦਾ ਲਾਰਜੈਸਟ ਮੇਕਰ ਹੈਗੇ ਆ ਕਮਰਸ਼ੀਅਲ ਵਹੀਕਲਸ ਦੇ। ਅਤੇ ਫਰੈਂਕਫਰਟ ਸਟਾਕ ਐਕਸਚੇਂਜ ਦੇ ਉੱਤੇ ਫਰਾਈਡੇ ਨੂੰ ਇਹਨਾਂ ਨੇ ਸੈਪਰੇਟਲੀ ਜਿਹੜੀ ਟਰੇਡ ਆ ਉਹ ਸ਼ੁਰੂ ਕਰ ਦਿੱਤਾ ਫਰਮ ਡਾਇਮਲਰ AG ਤੋਂ। ਸੋ ਕਾਫੀ ਦੇਰ ਤੋਂ ਇਹਦੀ ਜਿਹੜੀ ਇੰਡੀਪੈਂਡੈਂਸ ਵੇਟ ਕੀਤੀ ਜਾ ਰਹੀ ਸੀ। ਇਹ 2014 ਦੇ ਵਿੱਚ ਪਹਿਲਾਂ ਡਿਸਕਸ਼ਨ ਸ਼ੁਰੂ ਹੋਈ ਸੀਗੀ ਕਿ ਇਹ ਅੱਡ ਹੋਣਾ ਹੈਗਾ ਡਾਇਮਲਰ AG ਤੋਂ। ਅਤੇ ਜਿਹੜਾ ਪੈਸੇਂਜਰ ਲਗਜ਼ਰੀ ਕਾਰ ਮੇਕਰ ਹੈਗਾ ਪੇਰੈਂਟ, ਉਹ ਵੀ ਉਹਨਾਂ ਦੀ ਪੇਰੈਂਟ ਕੰਪਨੀ ਵੀ ਡਾਇਮਲਰ AG ਹੈਗੀ ਆ, ਜਿਨ੍ਹਾਂ ਨੇ 35% ਦੀ ਜਿਹੜੀ ਆ ਓਨਰਸ਼ਿਪ ਉਹ ਰਿਟੇਨ ਰੱਖੀ ਹੈਗੀ ਆ ਇਹਦੇ ਵਿੱਚ। ਅਤੇ ਬਾਕੀ ਆਉਣ ਵਾਲਾ ਸਮਾਂ ਦੇਖਦੇ ਹੈਗੇ, ਜਿਸ ਤਰ੍ਹਾਂ ਕਿ ਹੋਰ ਵੀ ਕਈ ਜਿਹੜੀਆਂ ਕੰਪਨੀਆਂ ਹੈਗੀਆਂ ਉਹਨਾਂ ਦੇ ਵਿੱਚ ਜਿਹੜੇ ਇਹ ਮਤਲਬ ਕਿ ਸੈਪਰੇਟ ਕੀਤੀਆਂ ਗਈਆਂ ਹੈਗੀਆਂ ਟਰੱਕ ਵਾਲੀਆਂ ਕੰਪਨੀਆਂ, ਜਿਵੇਂ ਕਿ ਜਨਰਲ ਇਲੈਕਟ੍ਰਿਕ ਦੇ ਵਿੱਚੋਂ ਜਿਹੜੀ ਆ ਆਪਣੀ ਟ੍ਰੈਟਨ ਗਰੁੱਪ ਹੈਗਾ, ਉਹਨਾਂ ਜਨਰਲ ਇਲੈਕਟ੍ਰਿਕ ਮੇਡ ਅਪ ਜਿਹੜਾ ਸਕੈਨੀਆ ਹੈਗਾ ਉਹਨਾਂ ਨੂੰ ਅੱਡ ਕੀਤਾ ਸੀਗਾ। ਅਤੇ ਵੌਕਸਵੈਗਨ AG ਵੱਲੋਂ ਜਿਹੜੀ ਆ ਨੈਵੀ ਸਟਾਰ ਇੰਟਰਨੈਸ਼ਨਲ ਨੂੰ ਸਪਨ ਆਫ ਕੀਤਾ ਗਿਆ ਸੀਗਾ 2019 ਦੇ ਵਿੱਚ। ਸੋ ਦੇਖਦੇ ਹੈਗੇ ਆ ਕਿ ਡਾਇਮਲਰ ਦੇ ਜਿਹੜੇ CEO ਆ ਉਹ ਕਹਿ ਰਹੇ ਆ ਕਿ ਇਹ ਬਹੁਤ ਵੱਡੀ ਵੈਲਿਊ ਕ੍ਰੀਏਟ ਹੋਈ ਆ, ਅਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਕਿੰਨਾ ਕੁ ਜਿਹੜਾ ਵਧੀਆ ਕੰਮ ਕਰਦੀ ਹੈਗੀ ਕੰਪਨੀ, ਕਿੰਨੀ ਕੁ ਇਹ ਅੱਗੇ ਵੱਧਦੀ ਹੈਗੀ ਆ। ਅਤੇ ਇੱਥੇ ਹੀ ਇੱਕ ਛੋਟੀ ਜਿਹੀ ਬ੍ਰੇਕ ਲੈਣ ਦਾ ਸਮਾਂ ਹੋ ਗਿਆ, ਅਤੇ ਅਗਲੇ ਹਿੱਸੇ ਦੇ ਵਿੱਚ ਆਪਾਂ ਜਿਹੜਾ ਕੈਲੀਫੋਰਨੀਆ ਦੇ ਵੱਲੋਂ ਨਵਾਂ ਸਮੌਗ ਟੈਸਟਿੰਗ ਅਪਰੂਵ ਕੀਤਾ ਗਿਆ ਟਰੱਕਿੰਗ ਵਾਸਤੇ, ਉਹਦੇ ਉੱਤੇ ਆਪਾਂ ਡੀਟੇਲ ਦੇ ਵਿੱਚ ਆਪਾਂ ਜਿਹੜੀ ਆ ਉਹਦੇ 'ਤੇ ਅੱਖ ਰੱਖਾਂਗੇ ਕਿ ਉੱਤੇ ਆਪਾਂ ਗੱਲ ਕਰਾਂਗੇ ਉਹਦੇ ਬਾਰੇ ਦੇ ਵਿੱਚ। ਸੋ ਮਿਲਦੇ ਹਾਂ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਇਨ੍ਹਾਂ ਪੋਡਕਾਸਟ ਵਿੱਚ ਸਪਾਂਸਰਸ਼ਿਪ ਜਾਂ ਐਡਵਰਟਾਈਜ਼ਿੰਗ ਕਰਨ ਲਈ ਸਾਨੂੰ info@ramantillonshow.com ਤੇ ਕੰਟੈਕਟ ਕਰੋ। ਇਸ ਐਪੀਸੋਡ ਦਾ ਇਹ ਸੈਗਮੈਂਟ ਤੁਹਾਡੇ ਤੱਕ ਪਹੁੰਚਾ ਰਹੇ ਨੇ Flatrate Dispatching Services Incorporated, powered by 25 years of combined trucking experience. Best lanes ਤੇ ਲਓ best rates ਤੇ ਸਾਨੂੰ ਮੈਨੇਜ ਕਰਨ ਦਿਓ ਤੁਹਾਡੀ ਸਾਰੀ ਡਿਸਪੈਚ, ਉਹ ਵੀ ਸਿਰਫ 5% ਤੇ। ਸਾਨੂੰ 5597101212 ਤੇ ਕਾਲ ਕਰੋ ਔਰ ਵਿਜ਼ਿਟ www.flatratedispatching.com। Low discounts, fuel, tires, dispatching services, ELDs, factoring, workers compensation insurance, group healthcare, trucking softwares ਤੇ ਅਤੇ ਹੋਰ ਵੀ ਬਹੁਤ ਕੁਝ। ਮੈਂਬਰਸ਼ਿਪ ਲਈ ਅਪਲਾਈ ਕਰਨ ਲਈ gonapta.org ਤੇ ਜਾਓ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਬ੍ਰੇਕ ਤੋਂ ਬਾਅਦ। ਮੈਂ ਰਮਨ ਢਿੱਲੋਂ ਪੰਜਾਬੀ ਟਰੱਕਿੰਗ ਮੈਗਜ਼ੀਨ ਦੇ ਸਹਿਯੋਗ ਦੇ ਨਾਲ ਪੰਜਾਬੀ ਟਰੱਕਿੰਗ 360 ਦਾ ਇੱਕ ਹੋਰ ਐਪੀਸੋਡ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਇਹ ਐਪੀਸੋਡ ਦਾ ਸੈਕਿੰਡ ਹਿੱਸਾ ਹੈਗਾ, ਅਤੇ ਤੁਸੀਂ ਜੇ ਅਜੇ ਤੱਕ ਕੋਈ ਸਾਡੇ ਪ੍ਰੋਗਰਾਮ ਨੂੰ, ਸਾਡੇ ਚੈਨਲ ਨੂੰ ਸਾਊਂਡ ਕਲਾਊਡ ਦੇ ਉੱਤੇ ਫੋਲੋ ਅਪ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਫੋਲੋ ਜ਼ਰੂਰ ਕਰ ਲਿਓ। ਅਤੇ ਜਿਹੜੀਆਂ ਆਉਣ ਵਾਲੀਆਂ ਵਧੀਆ ਖਬਰਾਂ ਹੁੰਦੀਆਂ ਜਾਂ ਜਿਹੜੀਆਂ ਇੰਡਸਟਰੀ ਦੇ ਵਿੱਚ ਜੋ ਚੇਂਜਸ ਆ ਰਹੀਆਂ ਉਹ ਤੁਹਾਨੂੰ ਰਾਈਟ ਟਾਈਮ ਰਾਈਟ ਸਮੇਂ 'ਤੇ ਪਤਾ ਲੱਗਦਾ ਰਹੇ। ਅਤੇ ਵਧੀਆ ਆਪਣੇ ਅਗਲੀ ਖਬਰ ਵਾਲ ਜਿਹੜੀ ਕਿ ਬਹੁਤ ਵੇਟਡ ਹੈਗੀ ਸੀਗੀ, ਬਹੁਤ ਇਹਦੇ ਬਾਰੇ ਦੇ ਵਿੱਚ ਮੀਟਿੰਗਸ ਹੋਈਆਂ ਹੈਗੀਆਂ। ਅਤੇ ਪਿਛਲੇ 2 ਦਿਨਾਂ ਦੇ ਵਿੱਚ ਜਿਹੜੀ ਥਰਸਡੇ ਫਰਾਈਡੇ ਜਿਹੜੀ ਮੀਟਿੰਗ ਹੋਈ ਹੈਗੀ ਹੈ ਕੈਲੀਫੋਰਨੀਆ ਦੀ CARB ਦੀ, ਕੈਲੀਫੋਰਨੀਆ ਏਅਰ ਰਿਸੋਰਸ ਬੋਰਡ ਦੀ, ਉਹਦੇ ਵਿੱਚ ਉਹਨਾਂ ਦੀ ਬੋਰਡ ਦੀ ਮੀਟਿੰਗ ਸੀਗੀ। ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਹੈਗਾ ਜਿਹਦੇ ਵਿੱਚ ਕਿ ਕੈਲੀਫੋਰਨੀਆ ਨੇ ਜਿਹੜਾ ਨਵਾਂ ਸਮੌਗ ਟੈਸਟਿੰਗ ਪ੍ਰੋਗਰਾਮ ਹੈਗਾ ਉਹ ਅਪਰੂਵ ਕਰ ਦਿੱਤਾ ਹੈਗਾ। ਔਰ ਇਹ ਪ੍ਰੋਗਰਾਮ ਜਿਹੜਾ ਹੈਵੀਲੀ ਜਿਹੜਾ ਆ ਇਹ ਟੈਲੀਮੈਟਿਕਸ ਦੇ ਉੱਤੇ ਡਿਪੈਂਡੈਂਟ ਰਹੇਗਾ। ਟੈਲੀਮੈਟਿਕਸ ਦਾ ਮਤਲਬ ਕਿ ਜਿਹੜੀ ਇਸ ਵੇਲੇ ਟਰੱਕਾਂ ਦੇ ਵਿੱਚ ELD ਲੱਗੀ ਹੈਗੀ ਆ, ਇਹ ਉਹਦੇ ਉੱਤੇ ਬਹੁਤ ਡਿਪੈਂਡੈਂਟ ਰਹੇਗਾ। ਇਹ ਸੋ ਉਸ ਤਰ੍ਹਾਂ ਦਾ ਨੋਰਮਲ ਵਾਲਾ ਜਿਹੜਾ ਸਮੌਗ ਚੈੱਕ ਨਹੀਂ ਹੈਗਾ, ਜਿਸ ਤਰ੍ਹਾਂ ਕਿ ਆਪਾਂ ਨੋਰਮਲ ਤੇ ਕਾਰਾਂ ਦੇ ਵਿੱਚ ਆਪਾਂ ਸਮੌਗ ਚੈੱਕ ਦੀ ਗੱਲ ਕਰਦੇ ਹਾਂ। ਇਹ ਉੱਦਾਂ ਦਾ ਸਮੌਗ ਚੈੱਕ ਨਹੀਂ ਹੈਗਾ। ਇਹ ਤੁਹਾਡੇ ਜਿਹੜਾ ELD ਹੈਗੀ ਆ ਉਹਦੇ ਨਾਲ ਕਾਰਬ ਜਿਹੜੀ ਆ ਉਹ ਕਨੈਕਟਡ ਰਹੂਗੀ। ਸਟਾਰਟਿੰਗ ਦੇ ਵਿੱਚ ਪਹਿਲਾਂ ਤੁਹਾਡਾ ਜਿਹੜਾ ਇਹਦਾ ਰੀਡਿੰਗ ਹੈਗੀ ਆ ਉਹ ਸਾਲ ਦੇ ਵਿੱਚ 2 ਵਾਰੀ ਕਾਰਬ ਜਿਹੜੀ ਆ ਤੁਹਾਡੇ ਟਰੱਕ ਤੋਂ ਆਟੋਮੈਟਿਕਲੀ ਵਾਇਰਲੈਸਲੀ ਤੁਹਾਡੀ ਰੀਡਿੰਗ ਜਿਹੜੀ ਉਹ ਲਿਆ ਕਰੇਗੀ, ਤਾਂ ਕਿ ਜਿਹੜਾ ਟਰੱਕ ਦਾ PCM ਸਿਸਟਮ ਹੈਗਾ ਜਾਂ ਟਰੱਕ ਦਾ ਤੁਹਾਡਾ ਇੰਟਰਨਲ ਸਿਸਟਮ ਹੈਗਾ ਉਹਦੀ ਜਿਹੜੀ ਬੇਸਿਕਲੀ ਡਾਇਗਨੋਸਟਿਕਸ ਹੈਗੇ ਆ
ਉਹ ਜਿਹੜੇ ਆ ਕਾਰਬ ਨੂੰ ਮਿਲਣਗੇ। ਸੋ ਉਸ ਤੋਂ ਅੱਗੇ ਜਿਹੜੀ ਗੱਲ ਕਰੀਏ ਕਿ ਇਹ ਪਹਿਲਾਂ ਸਟਾਰਟ ਜਿੱਦਾਂ ਕਿ ਆਪਾਂ ਕਿਹਾ ਕਿ 2 ਵਾਰੀ ਹੋਊਗਾ ਅਤੇ ਉਸ ਤੋਂ ਬਾਅਦ ਚੱਲਦਾ ਜਿਹੜਾ ਇਹ ਸਾਲ ਦੇ ਵਿੱਚ 4 ਵਾਰੀ ਜਿਹੜਾ ਇਹ ਹੋਇਆ ਕਰੇਗਾ ਸਮੋਗ ਚੈੱਕ। ਅਤੇ ਜੇ ਕਿਸੇ ਦੇ ਕੋਲ ਜਿੱਦਾਂ ਮਤਲਬ ਕਿ ਕਿਸੇ ਨੇ ELD ਤੋਂ ਨਹੀਂ ਕਰਵਾਉਣਾ ਹੈਗਾ, ELD ਦੇ ਥਰੂ ਨਹੀਂ ਕਰਨਾ ਹੈਗਾ, ਇਹ ਆਪਣੀ ਤੁਹਾਡੀ ਚੋਇਸ ਨਹੀਂ ਹੈਗੀ। ਜੇ ਤੁਹਾਡੇ ਟਰੱਕ 'ਚ ELD ਨਹੀਂ ਚੱਲ ਰਹੀ ਹੈਗੀ ਤਾਂ ਤੁਹਾਨੂੰ ਜਿਹੜਾ ਦੂਜਾ ਇੱਕ ਸੈਟਅਪ ਤਿਆਰ ਕਰਕੇ ਦਿੱਤਾ ਜਾਏਗਾ। ਅਤੇ ਚਲੋ ਜੀ ਇਹਦੇ ਬਾਰੇ 'ਚ ਗੱਲ ਕਰੀਏ ਇਸ ਪ੍ਰੋਗਰਾਮ ਦੇ ਬਾਰੇ 'ਚ ਵੀ ਇਹ ਪ੍ਰੋਗਰਾਮ ਦੇ ਆਉਣ ਕਰਕੇ ਜਿਹੜੀ ਪਹਿਲਾਂ ਇੱਕ ਸਿੰਗਲ ਓਨਰ ਜਿਹੜਾ ਟਰੱਕ ਸੀਗਾ, ਇੱਕ ਟਰੱਕ ਸੀ ਜਿਹੜਾ ਓਨਰ ਆਪਰੇਟਰ ਸੀਗਾ, ਉਹ ਐਗਜ਼ੈਂਪਟ ਸੀਗਾ ਇਸ ਚੀਜ਼ ਤੋਂ। ਜਿਹੜਾ ਸਮੋਗ ਚੈੱਕ ਆ, ਸਮੋਗ ਕੈਪੈਸਿਟੀ ਟੈਸਟ ਜਿਹੜਾ ਉਹ ਤੋਂ ਸੀਗਾ, ਉਹਦਾ ਸਿੰਗਲ ਓਨਰ ਆਪਰੇਟਰ ਜਿਹੜਾ ਸੀਗਾ ਉਹ ਐਗਜ਼ੈਂਪਟ ਸੀਗਾ, ਉਹ ਐਗਜ਼ੈਂਪਸ਼ਨ ਹੁਣ ਖ਼ਤਮ ਕਰ ਦਿੱਤੀ ਗਈ ਹੈ। ਸੋ ਹੁਣ ਹਰੇਕ ਟਰੱਕ, ਚਾਹੇ ਉਹ ਇੱਕ ਟਰੱਕ ਦਾ ਮਾਲਕ ਹੈਗਾ, ਚਾਹੇ ਉਹ 200 ਟਰੱਕ ਦਾ 2000 ਟਰੱਕ ਦਾ ਮਾਲਕ ਹੈਗਾ, ਹਰ ਇੱਕ ਦੇ ਲਈ ਇੱਕੋ ਹੀ ਕਾਨੂੰਨ ਕਰ ਦਿੱਤਾ ਗਿਆ। ਸੋ ਸਿੰਗਲ ਓਨਰ ਆਪਰੇਟਰ ਜਿਹੜੇ ਕਿ ਪਹਿਲਾਂ ਸਮੋਗ ਚੈੱਕ ਦੇ ਵਿੱਚੋਂ ਐਗਜ਼ੈਂਪਟ ਸੀਗੇ, ਉਹ ਹੁਣ ਇਸ ਸਮੋਗ ਚੈੱਕ ਦੇ ਦਾਇਰੇ ਦੇ ਵਿੱਚ ਲੈ ਆਏ ਗਏ ਆ। ਸੋ ਡਜ਼ਨਟ ਮੈਟਰ ਕਿ ਤੁਹਾਡੀ ਕੰਪਨੀ ਛੋਟੀ ਆ ਵੱਡੀ ਆ ਕੁਛ ਵੀ ਆ, ਇਹ ਜਿਹੜੀਆਂ ਕਾਰਬ ਦੀਆਂ ਨਵੀਆਂ ਜਿਹੜੀਆਂ ਸਮੋਗ ਟੈਸਟਿੰਗ ਰੈਗੂਲੇਸ਼ਨਸ ਹੈਗੀਆਂ ਇਹ ਤੁਹਾਡੇ 'ਤੇ ਹੁਣ ਲਾਗੂ ਹੋਣਗੀਆਂ। ਇਹ ਜਿਹੜਾ ਨਵਾਂ ਰੂਲ ਹੈਗਾ SB 210 ਇਹ ਪਾਸ ਹੋਇਆ ਸੀਗਾ 2019 ਦੇ ਵਿੱਚ, ਜਿਹਦੇ ਵਿੱਚ ਕਿ ਇਹ ਕਿਹਾ ਗਿਆ ਸੀਗਾ ਕਿ ਨਵੇਂ ਕੰਪਰੀਹੈਂਸਿਵ ਜਿਹੜੇ ਇੰਸਪੈਕਸ਼ਨਸ ਅਤੇ ਮੇਨਟੇਨੈਂਸ ਪ੍ਰੋਗਰਾਮ ਹੈਗਾ ਹੈਵੀ ਡਿਊਟੀ ਟਰੱਕ ਦੇ ਉੱਤੇ ਉਹਨੂੰ ਮੋਰ ਇਫੈਕਟਿਵਲੀ ਉਹਦੇ ਐਮਿਸ਼ਨ ਕੰਟਰੋਲਸ ਦੇ ਉੱਤੇ ਕੰਮ ਕੀਤਾ ਜਾਣਾ ਜ਼ਰੂਰੀ ਆ। ਸੋ ਇਸ ਲਾਅ ਜਿਹੜਾ SB 10 ਹੈਗਾ ਜਿਹੜਾ 2019 ਦੇ ਵਿੱਚ ਅਪਰੂਵ ਹੋਇਆ ਸੀਗਾ ਮੈਂਡੇਟ ਜਿਹੜਾ, ਉਹਦੇ ਤਹਿਤ ਇਹ ਚੀਜ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਹੈਗੀਆਂ। ਸੋ ਇਹ ਜਿਹੜਾ ਨਵਾਂ ਆਪਣਾ ਅਗੇਨ ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ ਕਿ ਇਹ ਟਵਾਈਸ ਅ ਈਅਰ ਜਿਹੜੀ ਆ ਇਹ ਸ਼ੁਰੂ ਹੋਣ ਜਾ ਰਹੀ ਹੈ, 2 ਵਾਰੀ ਸਾਲ ਦੇ ਵਿੱਚ ਹੋਊਗੀ ਇਹ, ਪਰ ਹੋਊਗੀ ਤੁਹਾਡੇ ਔਨਬੋਰਡ ਡਾਇਗਨੋਸਟਿਕ ਸਿਸਟਮ ਜਿਹੜਾ ਹੈਗਾ ਉਹ ਇਸ ਵੇਲੇ ELD ਦਾ, ਇਹਨਾਂ ਨੇ ਆਪਣਾ ਮਤਲਬ ਕਿ ਸਿੰਪਲੀ ਨਾਂ ਨਹੀਂ ਕਿਹਾ ਹੈਗਾ, ਪਰ ਇਹਨਾਂ ਦਾ ਜਿਹੜਾ ਹੈਗਾ ਉਹ ਸਿੰਪਲੀ ਉਹਦਾ ਮਤਲਬ ਹੈਗਾ ਕਿ ਤੁਹਾਡੀ ELD ਦੇ ਨਾਲ ਕਨੈਕਟਡ ਹੋਊਗਾ। ਜਿਹੜੇ ਜਿੰਨੇ ਵੀ ਟੈਲੀਮੈਟਿਕਸ ਯੂਜ਼ਰ ਹੈਗੇ ਜਿਹੜੇ ਕਿ ELD ਯੂਜ਼ਰਸ ਹੈਗੇ ਆ, ਉਹਨਾਂ ਦਾ ਜਿਹੜਾ ਮਿਸ਼ਨਸ ਦਾ ਪਰਫਾਰਮੈਂਸ, ਐਮਿਸ਼ਨ ਕੰਟਰੋਲ ਦੀ ਪਰਫਾਰਮੈਂਸ ਡਾਟਾ ਹੈਗਾ ਉਹ ਕੰਪਿਊਟਰ ਦੇ ਇੰਟਰਨਲ ਕੰਪਿਊਟਰ ਤੋਂ ਉਹ ਇੰਸਪੈਕਸ਼ਨ ਦੇ ਲਈ ਕਲੈਕਟ ਕੀਤਾ ਜਾਊਗਾ ਵਿਦਆਊਟ ਟਰੱਕ ਨੂੰ ਖੜੇ ਕਰਨ ਤੋਂ। ਮਤਲਬ ਕਿ ਤੁਸੀਂ ਟਰੱਕ ਨੂੰ ਆਊਟ ਆਫ ਆਪਰੇਸ਼ਨ ਨਹੀਂ ਕਰਨਾ ਹੈਗਾ, ਟਰੱਕ ਨੂੰ ਖੜਾ ਨਹੀਂ ਕਰਨਾ ਜਾਂ ਟਰੱਕ ਨੂੰ ਮਕੈਨਿਕ 'ਤੇ ਨਹੀਂ ਲੈ ਕੇ ਜਾਣਾ ਹੈਗਾ। ਸੋ ਇਹ ਗੱਲ ਚੇਤੇ ਰੱਖਣੀ ਆ ਕਿ ਕਾਰਬ ਨੇ ਇਹ ਗੱਲ ਕਹੀ ਹੈਗੀ ਆ ਕਿ ਇਹ ਜਿਹੜੇ ਟੈਸਟ ਹੈਗੇ ਆ ਇਹਨਾਂ ਨੂੰ ਕਰਨ ਦੇ ਵਾਸਤੇ, ਇਹਨਾਂ ਦਾ ਡਾਟਾ ਇਕੱਠਾ ਕਰਨ ਦੇ ਵਾਸਤੇ ਤੁਹਾਨੂੰ ਟਰੱਕ ਨੂੰ ਆਊਟ ਆਫ ਆਪਰੇਸ਼ਨ ਨਹੀਂ ਲੈ ਕੇ ਜਾਣਾ ਪੈਣਾ। ਤੁਹਾਡੇ ਚੱਲਦੇ ਟਰੱਕ ਦੇ ਵਿੱਚੋਂ ਵੀ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਥਰੂ ਟੈਲੀਮੈਟਿਕਸ ਐਂਡ ਥਰੂ ਵਾਇਰਲੈਸ ਕਨੈਕਸ਼ਨ, ਇਹ ਚੀਜ਼ਾਂ ਜਿਹੜੀਆਂ ਇਹ ਕਲੈਕਟ ਕੀਤੀਆਂ ਜਾਣਗੀਆਂ। ਤੁਹਾਡੇ ਟਰੱਕ ਦਾ ਡਾਟਾ ਜਿਹੜਾ ਆ ਉਹ ਕਾਰਬ ਕਲੈਕਟ ਕਰੂਗੀ। ਅਤੇ ਇਹ ਕੀ ਕੁਐਸਚਨ ਹੈਗਾ ਕਿ ਜਿਹੜੇ 2013 ਮਾਡਲ ਤੋਂ ਪਹਿਲੇ ਟਰੱਕ ਹੈਗੇ ਆ ਜਿਨ੍ਹਾਂ ਦੇ ਵਿੱਚ ਇਹ ਇਕੁਇਪਮੈਂਟ ਸ਼ਾਇਦ ਨਾ ਹੋਵੇ ਜਾਂ ਨਾ ਲੱਗਾ ਹੋਵੇ, ਉਹਨਾਂ ਦੇ ਲਈ ਹੋਰ ਜਿਹੜੇ ਤਰੀਕੇ ਆ ਉਹ ਦੱਸੇ ਜਾਣਗੇ। ਸੋ ਇਹ ਟੋਟਲੀ ਜਿਹੜਾ ਸਿਸਟਮ ਹੈਗਾ ਵਾਇਰਲੈਸ ਨਹੀਂ ਹੈਗਾ, ਇਹਦੇ ਲਈ ਹੋਰ ਕਈ ਚੀਜ਼ਾਂ ਵੀ ਜਿਹੜੀਆਂ ਉਹ ਕੰਮ ਕਰਨਗੀਆਂ। ਇਸ ਦੇ ਵਿੱਚ ਜਿਹੜੀ ਇਸ ਵੇਲੇ ਆਪਣੀ ਹੈਗੀ ਆ ਕਾਰਬ ਹੈਗੀ ਆ, ਕਾਰਬ ਵੱਲੋਂ ਰੋਡ ਸਾਈਡ ਐਮਿਸ਼ਨ ਮੋਨੀਟਰ ਜਿਹੜੇ ਹੈਗੇ ਆ ਉਹ ਲਾਏ ਜਾਣਗੇ। ਸੋ ਇਹ ਜਿਹੜੇ ਰੋਡ ਸਾਈਡ ਐਮਿਸ਼ਨ ਮੋਨੀਟਰ ਹੈਗੇ ਆ, ਜਿਵੇਂ ਕਿ ਤੁਸੀਂ ਸਕੇਲ ਤੋਂ ਪਾਸ ਕਰਦੇ ਆ ਅਤੇ ਸਕੇਲ ਤੁਹਾਡਾ ਥੱਲੇ ਉਹਦੇ ਲੱਗਾ ਹੁੰਦਾ ਵੇਟ, ਆਪਣੇ ਆਪ ਆਟੋਮੈਟਿਕਲੀ ਤੁਹਾਡਾ ਵੇਟ ਕੈਲਕੂਲੇਟ ਹੋ ਜਾਂਦਾ ਆ, ਤੁਹਾਡੇ ਉੱਤੇ ਸਕੈਨ ਹੁੰਦੇ ਆ ਤੁਹਾਡੀ ਲਾਇਸੈਂਸ ਪਲੇਟ, ਅਤੇ ਉਹਦੇ ਨਾਲ ਤੁਹਾਡੇ ਪੇਪਰ ਵਰਕ ਅੰਦਰ ਜਿਹੜੇ ਆ ਉਹਨਾਂ ਨੂੰ ਪਤਾ ਲੱਗ ਜਾਂਦੇ ਆ ਵੀ ਟਰੱਕ ਦੇ ਕੋਲ ਪੂਰੇ ਪੇਪਰ ਵਰਕ ਹੈਗੇ ਕਿ ਨਹੀਂ ਹੈਗੇ। ਸੋ ਇੱਦਾਂ ਹੀ ਰੋਡ ਸਾਈਡ ਐਮਿਸ਼ਨ ਮੋਨੀਟਰ ਲੱਗਣਗੇ ਜਿਹੜੇ ਕਿ ਤੁਹਾਡੇ ਟਰੱਕ ਦੇ ਵਿੱਚੋਂ ਨਿਕਲਦੇ ਧੂਏ ਨੂੰ ਮੋਨੀਟਰ ਕਰਨਗੇ ਕਿ ਕੀ ਤੁਹਾਡਾ ਜਿਹੜਾ ਟਰੱਕ ਹੈਗਾ ਉਹ ਐਕਸਟਰਾ ਧੂਆਂ ਤਾਂ ਨਹੀਂ ਸਿੱਟਦਾ ਜਾਂ ਐਕਸਟਰਾ ਧੂਆਂ ਤਾਂ ਨਹੀਂ ਮਾਰ ਰਿਹਾ ਹੈਗਾ। ਸੋ ਇਹ ਜਿਹੜੇ ਪਹਿਲੇ ਮੋਨੀਟਰ ਹੈਗੇ ਆ ਇਹ ਸੈਨ ਜੋਆਕਿਨ ਵੈਲੀ ਅਤੇ ਸਾਊਥ ਕੋਸਟ ਦੇ ਉੱਤੇ ਲੱਗਣਗੇ। ਸੋ ਕਾਰਬ ਨੇ
ਇੱਕ ਹੋਰ ਗੱਲ ਵੀ ਕਹੀ ਆ ਕਿ ਰੈਂਡਮ ਟੈਸਟਿੰਗ ਜਿਹੜੀ ਹੈਗੀ ਆ ਅਤੇ ਇੰਸਪੈਕਸ਼ਨ ਉਹ ਸਾਰੀ ਸਟੇਟ ਦੇ ਵਿੱਚ ਕੈਰੀ ਆਊਟ ਕੀਤੀ ਜਾਊਗੀ ਨੰਬਰਸ ਆਫ ਲੋਕੇਸ਼ਨਸ ਦੇ ਉੱਤੇ ਇਨਕਲੂਡਿੰਗ ਬਾਰਡਰ ਕ੍ਰੋਸਿੰਗ ਵੇਟ ਸਟੇਸ਼ਨ ਅਤੇ ਫਲੀਟਸ ਜਾਂ ਰੈਂਡਮ ਜਿਹੜੀਆਂ ਉਹਨਾਂ ਦੀਆਂ ਸਿਲੈਕਟਡ ਰੋਡ ਸਾਈਡਸ ਲੋਕੇਸ਼ਨਸ ਹੈਗੀਆਂ ਜਿੱਦਾਂ ਰੈਸਟ ਏਰੀਆਜ਼ ਹੋ ਗਏ ਜਾਂ ਹੋਰ ਕਿਤੇ ਹੋ ਗਿਆ ਜਿੱਦਾਂ ਕਿ ਅੱਗੇ DOT ਲੱਗਦੀ ਸੀ ਉੱਦਾਂ ਹੀ ਹੁਣ CARB ਦਾ ਜਿਹੜਾ ਹੈਗਾ ਇਹ ਚੱਕਾ ਜਿਹੜਾ ਚੱਲੂਗਾ ਅਤੇ ਜਿਹਦੇ ਵਿੱਚ ਕਿ ਜਿਹੜੀ ਆ ਰੈਂਡਮ ਇੰਸਪੈਕਸ਼ਨਸ ਜਿਹੜੀਆਂ ਆ ਇਹਦੀਆਂ ਹੋਇਆ ਕਰਨਗੀਆਂ। ਸੋ ਇਹਦੇ ਵਿੱਚ ਅਗੇਨ ਮੈਂ ਬਾਰ-ਬਾਰ ਇਹ ਕਹਿ ਰਿਹਾ ਹੈਗਾ ਕਿ ਪਹਿਲਾਂ ਇਹਦੇ ਵਿੱਚ ਜਿਹੜੇ ਇੰਡੀਪੈਂਡੈਂਟ ਓਨਰ ਆਪਰੇਟਰ ਸੀਗੇ ਉਹ ਇਨਕਲੂਡਡ ਨਹੀਂ ਸੀਗੇ। ਜਿਹੜਾ ਪਹਿਲਾਂ ਪੁਰਾਣਾ ਲਾਅ ਸੀਗਾ ਜਾਂ ਪੁਰਾਣਾ ਜਿਹੜਾ ਟਾਈਮ ਸੀਗਾ ਜਿਹਦੇ ਵਿੱਚ ਸਮੋਕ ਕਪੈਸਿਟੀ ਟੈਸਟ ਆਈ ਥਿੰਕ ਜਾਂ ਉਹ ਚੀਜ਼ਾਂ ਸੀਗੀਆਂ ਚੱਲਦੀਆਂ ਉਹਨਾਂ ਦੇ ਵਿੱਚ ਨਹੀਂ ਸੀ। ਲੇਕਿਨ ਹੁਣ ਇੰਡੀਪੈਂਡੈਂਟ ਓਨਰ ਆਪਰੇਟਰ ਜਿਹੜਾ ਹੈਗਾ ਸਿੰਗਲ ਟਰੱਕ ਵਾਲਾ ਹੈਗਾ ਉਹਨਾਂ ਦੀ ਐਗਜ਼ੰਪਸ਼ਨ ਜਿਹੜੀ ਆ ਉਹ ਖ਼ਤਮ ਕਰ ਦਿੱਤੀ ਗਈ ਆ। ਸੋ ਹੁਣ ਹਰ ਇੱਕ ਟਰੱਕ ਦੇ ਉੱਤੇ ਜਾਂ ਹਰ ਇੱਕ ਜਿਹੜਾ ਟਰੱਕ ਹੈਗਾ ਉਹ ਡੈਫੀਨੇਟਲੀ ਇਸ ਘੇਰੇ ਦੇ ਵਿੱਚ ਆ ਗਿਆ ਹੈਗਾ। ਸੋ ਇਸ ਪ੍ਰੋਗਰਾਮ ਦੇ ਵਿੱਚ ਇਹ ਹੈਗਾ ਕਿ ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਟਵਾਈਸ ਅ ਈਅਰ 2 ਵਾਰੀ ਸਾਲ ਦੇ ਵਿੱਚ ਇਹ ਸ਼ੁਰੂਆਤ ਦੇ ਵਿੱਚ 2 ਵਾਰੀ ਹੋਏਗਾ ਪਰ ਉਸ ਤੋਂ ਬਾਅਦ ਇਹ 4 ਵਾਰੀ ਸਾਲ ਦੇ ਵਿੱਚ ਹੋਏਗਾ। 2024 ਦੇ ਵਿੱਚ ਇਹਦੀ ਸਟਾਰਟ ਹੈਗੀ ਸੋ 2023 ਦੇ ਐਂਡ ਦੇ ਵਿੱਚ ਕਹਿ ਲਓ। ਸੋ ਇਹ ਲਿਖਿਆ 2024 ਆ ਪਰ 2023 ਦੇ ਐਂਡ ਦੇ ਵਿੱਚ ਹੈਗੀ ਆ। ਅਤੇ ਅਗੇਨ ਇਹ ਜਿਹੜਾ SB 210 ਹੈਗਾ ਜਿਹੜਾ 2019 'ਚ ਪਾਸ ਹੋਇਆ ਸੀਗਾ ਉਹਦੇ ਕਰਕੇ ਜਿਹੜਾ ਇਹ ਸਾਰਾ ਕੁਛ ਹੋ ਰਿਹਾ ਹੈਗਾ। ਸੋ ਇਹਦੇ ਵਿੱਚ ਇੱਕ ਸਕੈਨਿੰਗ ਟੂਲ ਚਾਹੀਦਾ ਹੈਗਾ ਜਿਹੜਾ ਟਰੱਕ ਦੇ ਵਿੱਚ ਲੱਗਣਾ ਹੈਗਾ। ਮੇ ਬੀ ਉਹ ਸੈਪਰੇਟ ਹੋਊਗਾ ਟੂਲ ਜਾਂ ਇਹ ਜਿਹੜੀ ਤੁਹਾਡੀ ELD ਹੈਗੀ ਇਹਦੇ ਨਾਲ ਹੀ ਹੋਊਗਾ ਜਾਂ ਕਿ ਜਿਹੜੇ ਆਪਣੇ ਉਹ ਬਣਦੇ ਹੈਗੇ ਜਿੱਦਾਂ ਆਪਾਂ ਸਕੇਲ 'ਤੇ ਲੰਘਦੇ ਹੈਗੇ ਉਹਦੇ ਵਿੱਚ ਟਰੈਕਿੰਗ ਹੈਗਾ ਜਾਂ ਸਕੈਨਿੰਗ ਟੂਲ ਹੈਗਾ ਜਾਂ ਉਹਦੇ ਵਿੱਚ ਹੋਊਗਾ। ਮਤਲਬ ਕਿੱਥੇ ਹੋਊਗਾ ਇਹ ਨਹੀਂ ਅਜੇ ਪਤਾ ਹੈਗਾ ਕਿ ਕਿਹਦੇ ਤਾਂ ਨਾਲ ਜੁੜਿਆ ਹੋਊਗਾ। ਸੋ ਇਹ ਜਿਹੜਾ ਸਕੈਨਿੰਗ ਟੂਲ ਹੈਗਾ ਇਹਦੇ ਨਾਲ ਜਿਹੜਾ CARB ਆ ਉਹ ਡਾਟਾ ਜਿਹੜਾ ਗੈਦਰ ਕਰਿਆ ਕਰੂਗੀ ਅਤੇ ਇਹ ਜਿਹੜੇ ਮੇਕਰਸ ਆਫ ਦੋਜ਼ ਡਿਵਾਈਸਿਸ ਹੈਗਾ ਜਿਹੜਾ ਇਹ ਡਿਵਾਈਸ ਲੱਗਣਾ ਹੈਗਾ ਮੇ ਬੀ ਉਹ ELD ਦੇ ਵਿੱਚ ਹੋਵੇ ਮੇ ਬੀ ਉਹ ਤੁਹਾਡੇ ਦੂਜਾ ਜਿਹੜਾ ਆਪਾਂ ਕਹਿੰਦੇ ਜਿਹੜੀ ਆਪਣੀ ਸਕੈਨਿੰਗ ਹੈਗੀ ਆਪਣੇ ਉਹ ਲੱਗੇ ਹੁੰਦੇ ਆ ਇਹਦੇ ਪ੍ਰੀਪਾਸ ਦੇ ਸਕੇਲ ਦੇ ਜਾਂ ਉਹ ਡਿਵਾਈਸ ਹੋਵੇ ਉਹਨਾਂ ਨੂੰ CARB ਵੱਲੋਂ ਸਰਟੀਫਾਈਡ ਹੋਣਾ ਜ਼ਰੂਰੀ ਹੈਗਾ। ਸੋ ਇਹ ਇੱਕ ਵਧੀਆ ਚੀਜ਼ ਹੈਗੀ ਹੈ ਕਿ ਕੋਈ ਵੀ ਡਿਵਾਈਸ ਜਿਹੜਾ ਉਹ ਸਿੱਧਾ ਨਹੀਂ ਰਿਕੁਆਇਰ ਹੋਊਗਾ। ਜਿਹੜਾ ਵੀ ਡਿਵਾਈਸ ਹੋਊਗਾ ਉਹ ਅਪਰੂਵਡ ਹੋਊਗਾ ਜਾਂ ਸਰਟੀਫਾਈਡ ਹੋਊਗਾ CARB ਵੱਲੋਂ। ਸੋ ਇੱਥੇ ਵੀ ਸੌਫਟ ਇਨਫੋਰਸਮੈਂਟ ਦੀ ਗੱਲ ਕੀਤੀ ਗਈ ਹੈ ਕਿ ਕੀ ਇਹਦੇ ਉੱਤੇ ਸੌਫਟ ਜਿਹੜੀ ਇਨਫੋਰਸਮੈਂਟ ਕੀਤੀ ਜਾ ਸਕਦੀ ਹੈ ਕੀਤੀ ਜਾਣੀ ਚਾਹੀਦੀ ਆ ਕਿਉਂਕਿ ਕਈ ਟਰੱਕ ਜਿਹੜੇ ਹੈਗੇ ਆ ਬਹੁਤ ਸਿੰਪਲ ਬਹੁਤ ਘੱਟ ਆਉਂਦੇ ਹੈਗੇ ਕੈਲੀਫੋਰਨੀਆ ਦੇ ਵਿੱਚ। ਸੋ ਇਨੀਸ਼ੀਅਲ ਜਿਹੜਾ ਪ੍ਰੋਗਰਾਮ ਰੋਲ ਆਊਟ ਹੈਗਾ ਉਹਦੇ ਲਈ ਸੋ ਐਜੂਕੇਸ਼ਨ ਦੀ ਐਫਰਟ ਕੀਤੀ ਜਾ ਰਹੀ ਆ ਅਵੇਅਰਨੈਸ ਦੀ ਐਫਰਟ ਕੀਤੀ ਜਾ ਰਹੀ ਆ ਤਾਂ ਕਿ ਕੰਪਲਾਇੰਸ ਜਿਹੜੀ ਆ ਉਹ ਸਹੀ ਢੰਗ ਨਾਲ ਹੋ ਸਕੇ। ਔਰ ਮਕਸਦ ਇਹ ਨਹੀਂ ਹੈਗਾ ਕਿ ਇਹ ਸਾਈਟੇਸ਼ਨ ਇਸ਼ੂ ਕਰਨੀ ਆ ਮਕਸਦ ਇਹ ਹੈਗਾ ਕਿ ਸਾਰਿਆਂ ਨੂੰ ਇਹਦੇ ਬਾਰੇ ਦੇ ਵਿੱਚ ਜਾਣੂ ਕਰਵਾਇਆ ਜਾ ਸਕੇ। ਅਤੇ CARB ਵੱਲੋਂ ਜਿਹੜਾ ਹੈਗਾ ਇਹ ਐਡੀਸ਼ਨਲ ਟੈਸਟਿੰਗ ਆਪਸ਼ਨਸ ਵੀ ਜਿਹੜੀਆਂ ਉਹ ਤਿਆਰ ਕੀਤੀਆਂ ਜਾ ਰਹੀਆਂ ਹੈਗੀਆਂ ਕਿ ਜਿਹੜੀਆਂ ਫਲੀਟਸ ਜਿਹੜੀਆਂ ਹੈਗੀਆਂ ਉਹ ਟੈਲੀਮੈਟਿਕਸ ਆਪਸ਼ਨ ਨਹੀਂ ਯੂਜ਼ ਕਰਨੀਆਂ ਚਾਹੁੰਦੀਆਂ। ਸੋ ਉਹਨਾਂ ਦੇ ਲਈ ਜਿਹੜਾ ਆ ਉਹ ਹੈਂਡ ਹੈਲਡ ਡਿਵਾਈਸ ਜਿਹੜਾ ਹੈ ਟੈਸਟਿੰਗ ਡਿਵਾਈਸ ਆ ਉਹ ਵੀ ਉਹਨਾਂ ਨੂੰ ਮਤਲਬ ਕਿ ਲੈ ਸਕਦੇ ਹੈਗੇ ਆ ਉਹਦੇ ਬਾਰੇ ਦੇ ਵਿੱਚ ਵੀ ਗੱਲ ਕੀਤੀ ਜਾ ਰਹੀ ਹੈਗੀ ਆ। ਸੋ ਜਾਂ ਉਹ ਹਾਇਰ ਕਰ ਸਕਦੇ ਆ ਟ੍ਰੇਨਡ ਐਂਟਿਟੀ ਜਿਹੜੀ ਹੈਗੀ ਆ ਤੂੰ ਉਹਨੂੰ ਟੈਸਟ ਪਰਫੋਰਮ ਕਰਨ ਵਾਸਤੇ। ਸੋ ਇਹਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਗੱਲਬਾਤ ਹੋਈ ਆ ਔਰ ਜਿੱਥੇ ਕਿ ਕੁਐਸਚਨ ਪੁੱਛੇ ਗਏ ਆ ਕਿ ਜਿਹੜੀ ਰਿਪੋਰਟਿੰਗ ਰਿਕੁਆਇਰਮੈਂਟਸ ਹੈਗੀਆਂ 2 ਵਾਰੀਆਂ 4 ਵਾਰੀ ਇਹਨਾਂ ਦੇ ਉੱਤੇ ਕਾਫੀ ਭੰਬੂਸਾ ਪਿਆ ਹੋਏਗਾ ਕਾਫੀ ਮਤਲਬ ਕਿ ਇੰਡਸਟਰੀ ਜਿਹੜੀ ਆ ਉਹ ਕਨਫਿਊਜ਼ਨ 'ਚ ਹੈਗੀ ਆ ਅਜੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਸਾਨੂੰ ਇਸ ਬਾਰੇ ਜਾਣਕਾਰੀ ਕਲੀਅਰਲੀ ਮਿਲਦੀ ਰਹੂਗੀ ਜਾਣਕਾਰੀ ਸਾਰੀ ਸਾਡੇ ਸਾਹਮਣੇ ਆ ਜਾਊਗੀ ਅਤੇ ਅਸੀਂ ਆਪ ਜੀ ਦੇ ਨਾਲ ਇਹ ਸਾਰੀ ਜਿਹੜੀ ਇਨਫੋਰਮੇਸ਼ਨ ਆ ਇਹ ਸਾਂਝੀ ਕਰਦੇ ਰਿਹਾ ਕਰਾਂਗੇ। ਸੋ ਇੱਥੇ ਆਪਣੇ ਪ੍ਰੋਗਰਾਮ ਦਾ ਵੇਲਾ ਵੀ ਹੋ ਗਿਆ ਅਤੇ ਪਲੀਜ਼ ਜੇ ਤੁਸੀਂ ਇਸ ਪ੍ਰੋਗਰਾਮ ਨੂੰ ਅਜੇ ਤੱਕ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਨਹੀਂ ਕੀਤਾ ਤਾਂ ਜ਼ਰੂਰ ਸਾਂਝਾ ਕਰੋ। ਸਾਊਂਡ ਕਲਾਊਡ ਦੇ ਉੱਤੇ ਜਾ ਕੇ ਸਾਨੂੰ ਫੋਲੋ ਕਰ ਸਕਦੇ ਆ ਅਤੇ ਸਾਡੇ ਸਾਰੇ ਪ੍ਰੋਗਰਾਮ ਜਿਹੜੇ ਸਾਊਂਡ ਕਲਾਊਡ ਦੇ ਉੱਤੇ ਤੁਸੀਂ ਸੁਣ ਸਕਦੇ ਆ। ਅਤੇ ਆਉਣ ਵਾਲੇ ਸਮੇਂ ਤੱਕ ਲਈ ਮੈਨੂੰ ਰਮਨ ਢਿੱਲੋਂ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। Low discounts, fuel, tires, dispatching services, ELDs, factoring, workers' compensation insurance, group healthcare, trucking softwares ਤੇ ਅਤੇ ਹੋਰ ਵੀ ਬਹੁਤ ਕੁਝ। ਮੈਂਬਰਸ਼ਿਪ ਲਈ ਅਪਲਾਈ ਕਰਨ ਲਈ gonapta.org ਤੇ ਜਾਓ। ਇਹਨਾਂ ਪੋਡਕਾਸਟ ਵਿੱਚ ਸਪਾਂਸਰਸ਼ਿਪ ਜਾਂ ਐਡਵਰਟਾਈਜ਼ਿੰਗ ਕਰਨ ਲਈ ਸਾਨੂੰ info@ramantillonshow.com ਤੇ ਕੰਟੈਕਟ ਕਰੋ।